बहुत ज्यादा वधिया लग रहा, मेडल पूरे पंजाब का आ, पूरे इंडिया का आ, ते ताड़ा सब दा सांझा, जिन्नी तुहानू खुशी है उन्नी मैनू खुशी आ। किवें लग्या मदर दा जिहड़ा रिकॉर्ड तुसीं तोड़े आ गए, जिवें तीन मैडल आए करदे, की कहना चाहोगे? बहुत अच्छा लग रहा, मैडल तां गोल्ड लैण गई सी, चलो मिस हो गया, गलती हो गई, लेकिन लेकिन मम्मा ने भी दो इवेंट पार्टिसिपेट किया, 800-1500 च मैं भी दोनों च किया, पर मैं दोनों च मैडल लेके आई हाँ। किस तरह मुश्किलों का सामना करना, क्योंकि एथलेटिक नोट आई सी गेम, किस तरह मुसीबत 2022 इंजरी भी हुई थी, उस तो बाद काफ़ी परेशान भी रहे थे, दस्या हाँ जी 2022 मेरा ऑपरेशन होया सी, मेनू पेन पहला भी बहुत छोटी छोटी टाइम आती रही है, प्लाइका सिंड्रोम से, वो किसी MRI भी नहीं आता, डिटेक्ट करना बहुत हार्ड आ, फिर जो पता लगा लास्ट के डॉक्टर ने कहा कि सिर्फ सर्जरी ऑप्शन है, रीहैब भी नहीं हो सकता विदाउट सर्जरी, फिर उस तो बाद पूरा ऑफ टू फील्ड रही हाँ, तो फिर रीहैब किया, फिर रीहैब तो बाद जो वापस ट्रैक से आई कि एक चक्कर लाने भी सह चढ़ रहा है, मैनू कितने 12-12 किलोमीटर रनिंग करती सी मैं, तो वो एक चक्कर तो लैके फिर आ एशियन गेम तक जर्नी जी आज बहुत रोई भी हाँ, क्या हो कि गया, तो बहुत अप एंड डाउन आए, लेकिन फाइनली यदी उम्मीद थी आई, यदि इन्नी तैयारी कर रहे थे इन्हें सालों तो अच्छ पूरा हो जाए। अगला कदम ओलंपिक्स आ, तो वर्ल्ड चैंपियनशिप आ, मेरा मेरा लास्ट टाइम भी वर्ल्ड चैंपियनशिप सिलेक्शन सी, बस ऑपरेशन करके मिस करना पाया, हूँ यही है कि हूँ अगे आने वाले देख। सरकार वालों कुछ कैश अवार्ड ते कुछ ट्रॉफी भी ऑफर की गई है, की कहना चाहोगे? सर मेरी गल सुनो सर, मैं भी सर यूपी च 3 करोड़, 2 करोड़, 1 करोड़ है सर, सर एक नहीं सर, मैं बाकी सारिया भी तुम बाकी देख लो, चंडीगढ़ 3-2-1 है सर, हरियाणा सर 3-2-1 सर, तुम दसो कि स्टेट की गल करो सर, सर सर अपने मेरी आप भाजी इन्हों यूपी वाली कुड़ी टोंट मार के कहती भाई ताड़ा गोल्ड मेरा ब्राउन्स एक बराबर ही है, अगली टोंट तो मार गई ना, टोंट तो मार गई, कहती कहती तुम्हें भी 1 करोड़ मिलना, सानू भी 1 करोड़ मिलना, जरूर CM साहब अगे गल रखूंगा, तो बाकी मैं 100% नौकरी जी श्योरिटी है, क्योंकि तेजिंदर तूर 2018 च भी मैडल लेके आए, तो उस तो बाद 4-5 साल लंघ गए जी नौकरी जी नहीं मिली, मैं क्योंकि साड़ी नवी पॉलिसी जो नौकरी का वो है, मैं दोनों नाल प्रोमिस करता सारे मीडिया के सामने कि जी मान साहब ने नवी पॉलिसी बनाई है, दोनों नू नौकरी मिलेगी, तो बाकी जेडे कैश वधाने की गल हैगी ਉਹ ਮੁੱਖ ਮੰਤਰੀ ਸਾਹਿਬ ਨੇ ਕਰਨੀ ਆ, ਉਹਨਾਂ ਦਾ ਪ੍ਰੈਰੋਗੇਟਿਵ ਹੈ ਵੀ ਕਿੰਨਾ ਉਹ ਕਰਨਾ ਚਾਹੁੰਦੇ ਆ, ਨਹੀਂ ਪੰਜਾਬ 'ਚ ਜੀ, ਪੰਜਾਬ 'ਚ ਹੀ ਨੌਕਰੀ ਦੇਵਾਂਗੇ, ਅਤੇ ਬੜੀ ਬੜੀ ਮੰਤਰੀ ਸਾਹਿਬ ਕੁਛ ਦਿੱਤਾ ਗਿਆ ਸੀਗਾ ਤਿਆਰੀ ਲਈ, ਅਸੀਂ ਇਹਨਾਂ ਤੋਂ ਪੁੱਛੋ ਜੀ, ਅਤੇ ਉਹ ਵੀ ਪੁੱਛੋ ਵੀ UPI ਵਾਲੇ ਨੂੰ ਕੁਛ ਦਿੱਤਾ ਸੀ, देखो जी अज असीं इत्थे स्वागत करन लई पहुंचे आ कि साडे दो खिडारी जिन्हां ने देश दा नाम रोशन कीता ते बहुत वड्डी अचीवमेंट एशियन खेडां च ਤੇਜਿੰਦਰਪਾਲ ਤੂਰ ਦਾ ਤਾਂ ਦੂਸਰੀ ਵਾਰ ਲਗਾਤਾਰ ਗੋਲਡ ਹੈ ਜਿਹੜਾ ਉਹ ਆਇਆ, ਅਤੇ ਹਰਮਿਲਨ ਬੈਂਸ ਜਿਹਦੇ 2 ਸਿਲਵਰ, ਅਤੇ ਵੱਡੀ ਖੁਸ਼ੀ ਦੀ ਗੱਲ ਉਹਨਾਂ ਦੀ ਫੈਮਿਲੀ ਲਈ ਵੀ ਇਹ ਹੈ ਕਿ ਉਸ ਇਸ ਤੋਂ ਪਹਿਲਾਂ 2002 ਦੀਆਂ ਏਸ਼ੀਅਨ ਖੇਡਾਂ ਦੇ ਵਿੱਚ ਸਿਲਵਰ ਮੈਡਲ ਉਹਦੇ ਜਿਹੜੇ ਮਾਤਾ ਜੀ ਹੈ ਮਾਧੁਰੀ ਅਮਨਦੀਪ ਸਿੰਘ ਜਿਹੜੇ 2003 'ਚ ਲਾ ਲਓ ਉਹਨਾਂ ਦਾ ਮੈਡਲ ਆਇਆ ਸੀ, ਅਤੇ ਇੱਕੋ ਪਰਿਵਾਰ ਦੇ ਘਰ ਅੱਜ 2 ਮੈਡਲ ਹੋਰ ਲਿਆ ਕੇ 3 ਮੈਡਲ ਜਿਹੜੇ ਹਰਮਿਲਨ ਨੇ ਕਰ ਦਿੱਤੇ ਆ, ਸੋ ਬੜੇ ਮਾਣ ਵਾਲੀ ਖੁਸ਼ੀ ਵਾਲੀ ਗੱਲ ਸਾਰੇ ਸਾਡੇ ਸਾਰਿਆਂ ਦੇ ਲਈ ਆ, ਅਤੇ ਪੰਜਾਬ ਨੇ ਓਵਰਓਵਰ ਬੜਾ ਅੱਛਾ ਉੱਥੇ ਪਰਫੋਰਮ ਕੀਤਾ, ਅੱਜ ਤੱਕ ਦੇ ਇਤਿਹਾਸ 'ਚ ਏਸ਼ੀਅਨ ਗੇਮ ਦੇ ਕਦੇ ਨਹੀਂ ਹੋਇਆ ਵੀ ਪੰਜਾਬ ਦੇ ਹਿੱਸੇ 8 ਮੈਡਲ ਜਿਹੜੇ ਆ ਉਹ ਆਏ, ਹੁਣ 1951 ਅਤੇ 1962 ਦੇ ਵਿੱਚ 7-7 ਗੋਲਡ ਮੈਡਲ ਸੀ, ਪਰ ਪਹਿਲੀ ਵਾਰ ਆ ਵੀ 8 ਗੋਲਡ ਮੈਡਲ ਜਿਹੜੇ ਆ ਪੰਜਾਬ ਦੇ ਹਿੱਸੇ ਆਏ ਆ, ਅਤੇ ਟੋਟਲ 19 ਮੈਡਲ ਪੰਜਾਬੀਆਂ ਦੇ ਹਿੱਸੇ ਆਏ ਆ, ਜੇ ਗੱਲ ਕਰੀਏ ਤਾਂ ਸਾਡੇ 48 ਪਲੇਅਰ ਜਿਹੜੇ ਆ ਉਹ ਗਏ ਸੀ, ਜਿਨ੍ਹਾਂ ਵਿੱਚੋਂ 33 ਜਿਹੜੇ ਮੈਡਲ ਲੈ ਕੇ ਆ ਰਹੇ, ਜੇ 22% ਦੇਖੀ ਤਾਂ ਕਿਸ ਦੇ ਨਹੀਂ, ਅਤੇ ਭਾਰਤ ਦੀ ਵੀ ਜੇ ਪੂਰੇ ਦੀ ਗੱਲ ਕਰੀਏ ਤਾਂ 100 ਤੋਂ ਉੱਪਰ ਮੈਡਲ, 105 ਮੈਡਲ ਜਿਹੜੇ ਆ ਹੁਣ ਤੱਕ ਹੋ ਚੁੱਕੇ ਆ, ਜਿਹੜੀ ਕਿ ਆਪਣੇ ਆਪ 'ਚ ਬਹੁਤ ਵੱਡੀ ਅਚੀਵਮੈਂਟ ਹੈਗੀ, ਸੋ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੈ, ਅਤੇ ਜਿੱਥੇ ਅੱਜ ਚਲੋ ਅਸੀਂ ਰਿਸੀਵ ਕਰਨ ਆਏ ਹਾਂ
ਵਧਾਈ ਦਿੰਦੇ ਹਾਂ ਇਹਨਾਂ ਖਿਡਾਰੀਆਂ ਨੂੰ ਅਤੇ ਉਮੀਦ ਕਰਦੇ ਹਾਂ ਕਿ ਇਹ ਪਰਫੋਰਮੈਂਸ ਜਿਹੜੀ ਨੇ ਇੱਕ ਨਵਾਂ ਮਾਈਲਸਟੋਨ ਜਿਹੜਾ ਇੱਕ ਖੜਾ ਕਰ ਦਿੱਤਾ ਹੈਗਾ ਕਿ ਇਹਦੇ ਨਾਲ ਸਾਡੇ ਜਿਹੜੇ ਪੰਜਾਬ ਦੇ ਵਿੱਚ ਇੱਕ ਨਵੀਂ ਊਰਜਾ ਜਿਹੜੀ ਹੈ ਭਰੀ ਜਾਊਗੀ ਅਤੇ ਜਿਹੜਾ ਪੰਜਾਬ ਪਹਿਲਾਂ ਵੀ ਖੇਡਾਂ 'ਚ ਪਹਿਲੇ ਨੰਬਰ 'ਤੇ ਰਿਹਾ ਉਹ ਦੁਬਾਰਾ ਨੈਸ਼ਨਲ ਲੈਵਲ 'ਤੇ ਵੀ ਪਹਿਲੇ ਨੰਬਰ 'ਤੇ ਆਊਗਾ। ਸੋ ਸਾਨੂੰ ਬੜੀ ਖੁਸ਼ੀ ਹੈ, ਮੈਂ ਖਿਡਾਰੀਆਂ ਨੂੰ ਸਾਰੇ ਕਿਉਂਕਿ ਪਟਿਆਲੇ ਦੇ ਇੱਥੇ ਅੱਜ ਕੱਲ੍ਹ ਰਹਿੰਦੇ ਆ, ਵੈਸੇ ਹਰਮਨ ਬੇਸਿਕਲੀ ਹੁਸ਼ਿਆਰਪੁਰ ਤੋਂ ਹੈ ਅਤੇ ਤੇਜਿੰਦਰ ਤੂਰ ਮੋਗੇ ਤੋਂ ਹੈ, ਪਰ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ, ਉਹਨਾਂ ਦੇ ਮੋਗਾ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਮੈਂ ਬਹੁਤ ਵਧਾਈ ਦਿੰਦਾ। ਸਰਕਾਰ ਐਲਾਨ ਵੀ ਕਰ ਰਿਹਾ ਕਿ ਨੌਕਰੀ, ਕਿਉਂਕਿ ਹਰਮਿਲਨ ਦੀ ਮਾਂ ਨੇ ਇਹ ਗੱਲ ਕਹੀ ਸੀ ਕਿ 2021 'ਚ ਉਹਦਾ ਇੰਜਰੀ ਹੋਈ ਹੈ ਤਾਂ ਉਹ ਸਰਕਾਰ ਨੇ ਇਹਨਾਂ ਦੀ ਬਾਹਰ ਨਹੀਂ ਸੀ ਪੜੀ। ਦੇਖੋ ਤੁਸੀਂ ਖਿਡਾਰੀਆਂ ਤੋਂ ਹੀ ਪੁੱਛ ਲਿਓ, ਪਹਿਲੀ ਵਾਰ ਹੈ, ਚਲੋ ਅੱਜ ਤਾਂ ਮੈਡਲ ਆਇਆ ਗੇ, ਪਹਿਲੀ ਵਾਰ ਹੈ ਵੀ ਮੈਡਲ ਲਾਉਣ ਤੋਂ ਪਹਿਲਾਂ ਤਿਆਰੀ ਲਈ ਸਰਕਾਰ ਨੇ 8-8 ਲੱਖ ਰੁਪਈਆ ਸਾਰੇ ਖਿਡਾਰੀਆਂ ਨੂੰ ਜਿਹੜਾ ਦੇ ਕੇ ਭੇਜਿਆ, 48 ਇਹ ਅਤੇ 10 ਜਿਹੜੇ ਦੂਸਰੇ ਸਾਡੇ ਪੈਰਾਂ ਵਾਲੇ ਖਿਡਾਰੀ ਸੀ, 58 ਖਿਡਾਰੀ ਨੂੰ 4,64,00,000 ਰੁਪਈਆ ਭਗਵੰਤ ਮਾਨ ਜੀ ਨੇ ਪਹਿਲਾਂ ਤਿਆਰੀ ਲਈ ਦੇ ਕੇ ਭੇਜਿਆ। ਈਵਨ ਮੇਰੀ ਕਈ ਖਿਡਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਪਹਿਲੀ ਵਾਰ ਸੀ ਕਿ ਜਦੋਂ ਅੱਗੇ ਨਹੀਂ ਕਦੇ ਅਸੀਂ ਕੈਂਪ ਦੇ ਵਿੱਚ ਬੈਠਦੇ ਸੀ ਦੂਸਰੇ ਖਿਡਾਰੀਆਂ ਦੇ ਨਾਲ, ਤਾਂ ਦੂਸਰੇ ਜਿਹੜੇ ਖਿਡਾਰੀ ਸੀ ਉਹ ਗੱਲਾਂ ਕਰਦੇ ਵੀ ਸਾਡਾ ਸਟੇਟ ਸਾਡੇ ਲਈ ਆਹ ਕਰ ਰਿਹਾ, ਸਾਡੇ ਲਈ ਆਹ ਕਰ ਰਿਹਾ, ਅਤੇ ਸਾਡੇ ਕੋਲ ਕਹਿੰਦੇ ਕੋਈ ਗੱਲ ਕਰ ਲਈ ਨਹੀਂ ਸੀ ਹੁੰਦੀ ਵੀ ਸਾਡੇ ਸੂਬੇ ਨੇ ਸਾਡੇ ਲਈ ਕੀ ਕੀਤਾ। ਈਵਨ ਕਈ ਖਿਡਾਰੀ ਮਜਬੂਰ ਹੋ ਜਾਂਦੇ ਸੀ, ਕੋਈ ਹਰਿਆਣੇ ਵੱਲੋਂ, ਕੋਈ ਰਾਜਸਥਾਨ ਵੱਲੋਂ, ਪਹਿਲੀ ਵਾਰ ਹੈ ਵੀ ਕਹਿੰਦੇ ਸੀ, ਦੱਸ ਰਹੇ ਸੀ ਵੀ ਸਾਡੀ ਸਰਕਾਰ ਨੇ ਸਾਨੂੰ ਤਿਆਰੀ ਲਈ ਵੀ 8,00,000 ਰੁਪਇਆ ਦਿੱਤਾ, ਅਤੇ ਜਦ ਤੱਕ ਰਹੀ ਕੈਸ਼ ਵਾਰਡ ਦੀ ਗੱਲ, 1,00,00,000 ਰੁਪਈਆ ਗੋਲਡ ਵਾਲੇ ਨੂੰ ਅਤੇ ਸਿਲਵਰ ਲਈ 75,00,000, ਸੋ 1,50,000 ਤਕਰੀਬਨ ਜਿਹੜੇ ਅੱਜ ਖਿਡਾਰੀ ਆ ਰਿਹਾ ਹਰਮਿਲਨ ਬੈਂਸ ਨੂੰ ਮਿਲੂਗਾ, ਅਤੇ 1,00,00,000 ਜਿਹੜਾ ਤੇਜਿੰਦਰ ਤੂਰ ਨੂੰ, ਅਤੇ ਜਿੱਥੇ ਨੌਕਰੀ ਉਹ ਸਾਡੀ ਪੋਲਿਸੀ 'ਚ ਬੜਾ ਕਲੀਅਰ ਅਸੀਂ ਜਿਹੜਾ ਉਹ ਕੀਤਾ ਹੈਗਾ ਕਿ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ ਉਹ ਸਾਰਾ ਪੋਲਿਸੀ ਦੇ ਵਿੱਚ ਹੈ ਕਿ ਕਿਹੜੇ ਮੈਡਲਾਂ ਨੂੰ ਕਿਹੜੀ ਜਿਹੜੀ ਨੌਕਰੀ ਹੈ ਮਿਲੂਗੀ। ਇਹਨਾਂ ਨੂੰ ਤਾਂ ਉੱਥੇ ਚਾਈਨਾ ਬੈਠੇ ਨੂੰ ਪਤਾ ਸੀ ਵੀ ਹਰੇਕ ਖਿਡਾਰੀ ਨੂੰ ਜਿਹਦਾ ਮੈਡਲ ਆ ਰਿਹਾ ਸੀ ਪੰਜਾਬ ਵਾਲਿਆਂ ਦਾ ਵੀ ਜਿਹੜਾ ਮੇਰਾ ਸਿਲਵਰ ਆਊਗਾ ਮੈਨੂੰ ਆਹ ਨੌਕਰੀ ਮਿਲੂ, ਗੋਲਡ ਆਊਗਾ ਆਹ ਨੌਕਰੀ ਮਿਲੂ, ਇਹ ਪਹਿਲੀ ਵਾਰ ਹੋਇਆ। ਸੋ ਪੋਲਿਸੀ ਦੀ ਇੰਪਲੀਮੈਂਟੇਸ਼ਨ ਹੈ ਜਿਹੜੀ ਉਹ ਸ਼ੁਰੂ ਜਦੋਂ ਇਹ ਗਏ ਸੀ ਉਦੋਂ ਹੀ ਹੋ ਗਈ ਸੀ, ਜਦੋਂ ਅਸੀਂ ਤਿਆਰ ਲਈ ਪੈਸੇ ਦਿੱਤੇ ਸੀਗੇ, ਕਿਉਂਕਿ ਸਾਰੀਆਂ ਜਿੰਨੇ ਇੰਟਰਨੈਸ਼ਨਲ ਇਵੈਂਟਸ ਨੇ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਸਾਰੇ ਖਿਡਾਰੀਆਂ ਨੂੰ ਤਿਆਰੀ ਦੇ ਲਈ ਪੈਸਾ ਵੀ ਦੇਣਾ, ਅਤੇ ਜਦੋਂ ਮੈਡਲ ਲੈ ਕੇ ਆਉਣਗੇ ਵਿਦਆਊਟ ਐਨੀ ਟੈਸਟ, ਵਿਦਆਊਟ ਐਨੀ ਕੁਆਲੀਫਿਕੇਸ਼ਨ, ਹਾਂ ਕੁਆਲੀਫਿਕੇਸ਼ਨ ਠੀਕ ਹੈ, ਇੱਕ ਟਾਈਮ ਦਿੱਤਾ ਜਾਊਗਾ 3 ਸਾਲ ਦਾ 5 ਸਾਲ ਦਾ ਵੀ ਉਹ ਗ੍ਰੈਜੂਏਸ਼ਨ ਕਰ ਲਏ, ਪਰ ਨੌਕਰੀ ਜਿਹੜੀ ਹੈ ਉਹ ਸਾਰਿਆਂ ਨੂੰ ਜਿਹੜੀ ਹੈ ਉਹ ਮਿਲੂ।